चुनाव के वाहगुरु जी का खालसा वाहगुरु जी की फतह। जिवें मेरे तो पहला सारिया ने गल्लां कीतियां ने, तुसीं भी सारा जानते हो, पर हुण तां मीडिया दे थ्रू कोई कल्ले बरनाले की गल नहीं रही, ये पैन पंजाब गल चली गई। तुसीं सोच नहीं सकते, एक दिन मेरा फोन फड़ लो भी यह नहीं भी पता नहीं कितों कितों कॉलां जिहड़ियां फोन ते आ रही, वो कहें भाई जी तुसीं मदद दसो। कहते यार इन्होंने ऑलरेडी कदे भी बोले नहीं सी, कहते इन्होंने बड़े विधान का मारे, कहते तू पहला देख गया, कहते जेडे इन्होंने मतलब जो सरकार नहीं सी उदों भी कोई बोलिया होता नहीं सरकार। तो देखो इतिहास में जो ये सच्चे होने का लिखा गया डोगर के भुखा में कोई याद नहीं रखता। तो यह बड़ी वड्डी गल आ, मैनू पत्रकार कहते कहते भाई तू तो यार दो साल तो सरकार दे पे आ, पहला तू प्लानिंग बोर्ड के अहदे ते हुण बैठा बड़ा वड्डा अहदा, तैनू पार्टी ने दिता डीसी उस वक्त का सैकटरी हुंदा। मैं उन्होंने कहा मैं भरावो तुसीं इह अहुदे दी गल करदे, मैनू पार्टी कहिंदी कहिंदे तुसीं दसो जी तुहानूं की चाहिए। मैं मैं कुछ नहीं चाहिए, कहते क्योंकि पिछले लंबे समय तो सत्ता पिंड से गल चल रही थी, जिस दिन की टिकट अनाउंस हुई है मैं कहते भावना सी तुम चेयरमैन के हाथ रखो कल नोटिफिकेशन हो, पंजाब की जिहड़ी मर्जी कुर्सी के हाथ रख दो कल नोटिफिकेशन हो। मैं क्या नहीं मैं कुछ नहीं चाहिए। फिर मैं कहते सब तो वड्डी कहते चेयरमैन की कुर्सी ने जो लाई गई है तुम दसो कल मंडी बोर्ड की नोटिफिकेशन हो, मंडी बोर्ड चेयरमैन जी मन जाए। मैं उन्होंने पूछा मैं तुम मैं ये दसो मंडी बोर्ड के चेयरमैन की कुर्सी से पहला कौन बैठा, कहते हरजन सिंह बरसर। मैं ये कौन हूं, मैं सरदार हरजन सिंह बरसर कौन हाँ, मैं वो इंसान हाँ जिन्हें टाइम से असं लगे हैं उन्ने टाइम वो बड़ा पार्टी में लगे हुए। यार इतने तुम मेरा हक मान लिया जो तुम मैं मंडी बोर्ड की कुर्सी से बैठाओगे सारे पंजाब के वर्ग मैं कहे भी यार तू मेरा हक खा गया। मैं भरावो मैं ना मैं बरनाले वाले को उजार करवा ना मैं पंजाब वाले को उजार करवा, मैं काफे की लड़ नहीं। मैं तुम्हें कह लगिया बड़िया बड़िया मैं उस वाहगुरु उस परमात्मा की कृपा वो पार कृपा का मैं धन्यवाद करता भी जिन्हें मेरे से कृपा की है, क्योंकि बंदा कोई नहीं होंगे बंदा तो आप अच्छ पता नहीं आप कल सह लैने कि नहीं लैने, बंदे के हाथ पास कुछ नहीं करता तो परमात्मा बंदा तो सदे बैठा घाटा घाटा उत्थे बैठा औरता भी मैं पता नहीं वास्ते की सोचा मैं की करी जाता। सो मैं नहीं कहना मैं किया जी मैं बड़ी ना मैं, क्योंकि जो सारे इतों के सरकार लीडर बड़े लीडर तो होंगे बरनाले के ये बाजार कहते कहते मैं देगा टिकट मैं देगा टिकट जी मैं हाँ ना मैं इन्होंने भी कहना चाहवा मैं रब का बैर आ मैं रब का बैर आ मैं इतने ना रखो ये लोग नहीं लीडर लोग बनाते हैं तो ही बन गए। सो मैं मैनेजर कद नहीं झुका सकता, पर मैं तो कहना चाहना देखो लड़ाई है जी अपनी नहीं रही, यह लड़ाई बड़ी हो चुकी अब का पाठा जरा इस गल का प्रतीक आ भी लड़ाई कली आम आदमी पार्टी तक सीमित नहीं रही। मैं दूजिया पार्टियों के वर्करों के फोन आते दूजिया पार्टियों तुम एक ही गल अकाली दल जी मां जेडे ये अपने सरदार सुरजीत सिंह मान जो एम पी रहे उन्होंने अपनी पार्टी किनू देख दी है जी आपके दोते भाई थोड़े इतने पार्टी का इनवर्टर लगे ही अब उन्होंने आपके दोते भी देती कल दो आपके भाई को दे है दूजा होर तुम दूजे पार्टियां चले जाओ बीजेपी की गल कर लो इतने किन्ने जना प्रधान ने बीजेपी के किन्ने पुराने आगू ने उन्होंने छड़ के चंडीगढ़ लिया बीजेपी ने
ਆਗੂ ਕਹਿੰਦੇ ਉਹ ਕਨੇਡਾ ਦੇ ਆਉਂਦੇ ਆ। ਮਤਲਬ ਕਿ ਇਹ ਗੱਲ ਕੱਲੀ ਕਹਾਣੀਆਂ ਜਿਹੜੀਆਂ ਇਹ ਇੱਥੇ ਤੱਕ ਸੀਮਤ ਨਹੀਂ ਰਹੀ। ਤੁਸੀਂ ਗੱਲ ਦੇਖੋ ਕਾਂਗਰਸ ਦੀ ਦੇਖ ਲਓ, ਰਾਜੇ ਸਿੰਘ ਨੇ ਆਪਣੀ ਘਰ ਨੂੰ ਟਿਕਟ ਦਵਾ ਦਿੱਤੀ, ਗਿੱਦੜ ਨੇ ਉਹ ਸੁਖਵਿੰਦਰ ਰੰਧਾਵੇ ਨੇ ਆਪਣੀ ਘਰ ਨੂੰ ਟਿਕਟ ਦਵਾ ਦਿੱਤੀ ਡੇਰਾ ਬਾਬਾ ਨਾਨਕ ਤੋਂ। ਬਈ ਜੀ ਤੁਹਾਡੇ ਪਰਿਵਾਰ ਹੀ ਆ ਯਾਰ, ਹੈ ਫਿਰ ਵਰਕਰ ਕਿੱਧਰ ਜਾਣ। ਮੈਂ ਸਾਰੀਆਂ ਪਾਰਟੀਆਂ ਦੇ ਵਰਕਰਾਂ ਨੂੰ ਬੇਨਤੀ ਕਰਦਾ, ਦੇਖੋ ਮੇਰਾ ਪਤਾ ਨਹੀਂ ਕੀ ਹੋਣਾ, ਪਤਾ ਤਾਂ ਆਪਾਂ ਕਿਸੇ ਦਾ ਨਹੀਂ, ਚਾਹੇ ਜਿਹੜੇ ਵਿੱਦਿਆ ਮਾਤਰੀਆਂ ਕੁਰਸੀਆਂ 'ਤੇ ਬੈਠੇ ਨੇ। ਮੈਂ ਸਾਰਿਆਂ ਨੂੰ ਕਹਿਣਾ ਪਤਾ ਕਿਸੇ ਦਾ ਨਹੀਂ, ਲੋਕਾਂ ਨੇ ਕਹਾਣੀ ਲਿਖਣੀ ਆ, ਪਰਮਾਤਮਾ ਨੇ ਲੋਕਾਂ ਤੋਂ ਲਿਖਾਉਣੀ ਆ। ਪਰ ਮੈਂ ਸਾਰੀ ਪਾਰਟੀਆਂ ਦੇ ਵਰਕਰਾਂ ਨੂੰ ਅਪੀਲ ਕਰਦਾ ਵੀ ਭਰਾਵੋ ਤੁਸੀਂ ਮੇਰਾ ਸਾਥ ਦੇਵੋ, ਕਿਉਂਕਿ ਜੇ ਆਪਾਂ ਇਹ ਲੜਾਈ ਜਿੱਤ ਲਈ ਤਾਂ ਇਹ ਸਮਝ ਲਓ ਵੀ ਸਾਰੀਆਂ ਪਾਰਟੀਆਂ ਦੇ ਪਰਿਵਾਰ ਨਾਲ ਕਰਦੋਗੇ ਸਾਰੀਆਂ। ਮੈਨੂੰ ਪਤਾ ਵੀ ਲੱਗਿਆ ਸੀ ਸਰਕਾਰ ਕਹਿੰਦੀ ਆ ਕਹਿੰਦੇ ਸਾਡੀ ਟੱਕਰ ਬਾਦ ਨਾਲ, ਢਿੱਲੋਂ ਕਹਿੰਦੇ ਆ ਕਹਿੰਦੇ ਸਾਡੀ ਟੱਕਰ ਬਾਦ ਨਾਲ, ਕਾਂਗਰਸ ਕਹਿੰਦੀ ਆ ਕਹਿੰਦੀ ਸਾਡੀ ਟੱਕਰ ਬਾਦ ਨਾਲ। ਮੈਂ ਤਾਂ ਕਹਿਣਾ ਭਰਾਓ ਤੁਹਾਡੀ ਕਿਸੇ ਨਾਲ ਟੱਕਰ। ਸੋ ਇਹ ਸਾਰੀ ਟੱਕਰ ਆਪਣੇ ਨਾਲ ਬਣਾਈ ਜਾਂਦੇ ਆ ਤਾਂ ਤੁਸੀਂ ਸੋਚੋ ਆਪਣੀ ਪੋਜੀਸ਼ਨ ਵੱਡੀ ਆ। ਜਿਵੇਂ ਮੇਰੇ ਤੋਂ ਪਹਿਲਾਂ ਸਾਡਾ ਭਰਾ ਗੁਰਜੀਤ ਨਹੀਂ ਇਹ ਬੋਲ ਕੇ ਗਏ ਆ, ਕਿਉਂਕਿ ਬੜੇ ਲੰਬੇ ਸਮੇਂ ਤੋਂ ਇਹਨਾਂ ਨੇ ਪਾਰਟੀ ਦੀ ਸੇਵਾ ਕੀਤੀ ਆ। ਇਹ ਕਹਿੰਦੇ ਅਸੀਂ ਢਾਬੇ 'ਤੇ ਖੜ੍ਹੇ ਵੀ ਉਹਦੇ ਇਹਨਾਂ ਨੂੰ ਸਾਡਾ ਭਰਾ ਤੋਂ ਗੋਭੀ ਦੁੱਧ ਪਾਉਂਦੇ ਸੀ ਉਹ ਮਿਲੇ ਸੀ, ਉਹਨਾਂ ਨੇ ਕਿਹਾ ਵੀ ਯਾਰ ਇੱਥੇ ਆਉਣ ਦੀ ਲੋੜ। ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ ਸਰਵੇ ਇਹੀ ਆ, ਮੈਂ ਅੱਜ ਤੁਹਾਡੇ ਨਾਲ ਗੱਲ ਸਾਂਝੀ ਕਰਨੀ ਚਾਹੁੰਦਾ, ਕਿਉਂਕਿ ਲੀਡਰਾਂ ਦੀ ਪਛਾਣ ਤਾਂ ਕਾਫਲਿਆਂ ਤੋਂ ਹੁੰਦੀ ਆ ਜਾਂ ਗੱਲ ਪਹਿਲਾਂ ਤੋਂ ਹੁੰਦੀ ਆ, ਇਹੀ ਹੁੰਦੀ ਆ ਨਾ। ਕਿਉਂਕਿ ਲੀਡਰ ਵੈਸੇ ਤਾਂ ਆਪਾਂ ਸਾਰੇ ਆਮ ਹੀ ਆ, ਕਿਉਂਕਿ ਲੀਡਰ ਗੱਲ ਮੈਂ ਜਦੋਂ ਬਾਹਰ ਰੱਖ ਲੈਂਦੇ ਫਿਰ ਅਗਲਾ ਕਹਿੰਦਾ ਜੀ ਲੀਡਰ ਆ ਦੂਰ ਨੂੰ ਜੇ ਪਤਾ ਲੱਗਦਾ ਹੁੰਦਾ ਜਾਂ ਗੱਡੀਆਂ ਵਿੱਚ ਆ ਕੇ ਨਾਲ ਸਟਾਫ ਮਿਲਦੇ। ਅੱਜ ਤੁਸੀਂ ਸੱਚ ਬਣ ਕੇ ਜਾ ਰਹੇ ਹੋ ਇੱਥੇ ਆਪਣੇ ਆਉਣ ਤੋਂ ਪਹਿਲਾਂ ਮੈਂ ਕਾਗਜ਼ ਪੱਤਰਾਂ ਦੇ ਸਾਈਨ ਕਰ ਰਹੇ ਸੀ ਅਤੇ ਸਾਈਨ ਕਰਕੇ ਅਸੀਂ ਇੱਕ ਨਾ ਛੋਟੀ ਗੱਡੀ ਸਵਿਫਟ ਸੀ ਉਹ 'ਚ ਅਸੀਂ ਆ ਰਹੇ ਸੀ ਅਤੇ ਉੱਧਰ ਪਿੱਛੋਂ ਵੀ ਅਸੀਂ ਆ ਰਹੇ ਸੀ, ਜਿੰਨੇ ਮਜ਼ਦੂਰ ਇੱਕ ਜਗ੍ਹਾ 'ਤੇ ਘਰ ਪਾ ਰਹੇ ਸੀ ਸੱਚ ਬਣ ਕੇ ਜਾ ਰਹੇ ਹੋ। ਦੇਖੋ ਇੰਨੀ ਗੱਡੀ 'ਚ ਬੰਦੇ ਨੂੰ ਪਤਾ ਵੀ ਨਹੀਂ ਲੱਗਦਾ ਵੀ ਕੌਣ ਬੈਠਾ ਹੋਵੇ, ਉਹਨਾਂ ਨੇ ਮੈਨੂੰ ਰੋਕਿਆ ਉਹਦੇ ਘਰ ਕੋਲ ਅੱਠ ਦਸ ਬੰਦੇ ਖੜੇ ਕਹਿੰਦੇ ਯਾਰ ਡਰਿਆ ਰਹੇ ਤੇਰੇ ਨਾਲ, ਮਤਲਬ ਕਿ ਉਹਨਾਂ ਨੇ ਵੀ ਪਛਾਣ ਕਰ ਲਈ ਆਹ ਮੁੰਡਾ ਇਹ ਅੰਦਰ ਵੀ ਇਹਨਾਂ ਧੱਕਾ ਹੋਇਆ। ਸੋ ਮਤਲਬ ਕਿ ਗੱਲ ਆ ਜਿਹੜੀ ਇਹ ਥੱਲੇ ਤੱਕ ਚਲੀ ਗਈ, ਲੋਕ ਆਪਣੇ ਨਾਲ ਨੇ, ਲੜਾਈ ਲੋਕਾਂ ਦੀ ਆ ਅਤੇ ਮੇਰੀ ਤੁਹਾਨੂੰ ਸਾਰਿਆਂ ਨੂੰ ਅਪੀਲ ਆ, ਹਜ਼ਾਰਾਂ ਦੀ ਗਿਣਤੀ ਤੁਸੀਂ ਇੱਥੇ ਪਹੁੰਚੇ ਹੋ, ਬਸ ਇਹ ਮਨ ਬਣਾ ਲਓ ਵੀ ਆਪਾਂ 200 ਬੰਦੇ ਨੂੰ ਇੱਕ ਕਰਨਾ ਬਣਾ ਲਓ, ਆਪਣੇ ਕੋਲ ਲਿਖ ਲਿਓ ਲਿਸਟਾਂ ਬਣਾ ਲਓ ਵੀ ਆਹ 200 ਬੰਦੇ ਨੂੰ ਮੈਂ ਟਿਕਟ ਕਰਨਾ ਅਤੇ 200 ਬੰਦੇ ਕੋਲ ਨੂੰ ਮੈਂ ਕਨਵਿੰਸ ਕਰਾਉਣਾ, ਚਾਹੇ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਵੀ ਭਾਈ ਵੋਟਾਂ ਤੁਸੀਂ ਸਾਡਾ ਜਿਹੜਾ ਚੋਣ ਨਿਸ਼ਾਨ ਆਪਾਂ ਨੂੰ ਆਉਣਾ ਜਾਂਦਾ ਮਿਲੂਗਾ ਵੀ ਉਹਦੇ ਨਾਲ ਦਿਖਾਉਣਗੇ। ਜੇ ਆਪਾਂ ਇਹ ਕਰਕੇ ਤਾਂ ਯਾਦ ਰੱਖੋ ਕਿਸੇ ਨਾਲ ਕੋਈ ਕੰਪੀਟੀਸ਼ਨ ਮੈਂ ਨਹੀਂ, ਕਿਉਂਕਿ ਹੁਣ ਇਹ ਅਜਿਹੀਆਂ ਹਰਕਤਾਂ 'ਤੇ ਆ ਗਏ ਆਪਣਾ ਹੀ ਕੰਮ ਰੋਕਣ ਲਈ। ਇੱਧਰ ਪੁਲਿਸ ਲਾ ਦੀ ਜੀ ਕਹਿੰਦੇ ਪਰਲੇ ਪਾਸੇ ਪੁਲਿਸ ਲਾ ਦੀ, ਉਹ ਮੈਂ ਕਿਹਾ ਪੁਲਿਸ ਲਾ ਕੇ ਤੁਸੀਂ ਘੱਟ ਕਰੋ ਘਟਾ ਲਓਗੇ ਰੋਕ ਲਓਗੇ ਚਲਾਨ ਕੱਟੀ ਜਾਂਦੇ ਆ ਜੀ, ਕਹਿੰਦੇ ਚਲਾਨ ਆਪ ਪੁੱਛੋ ਜਾ ਭਰਾ ਰਹੇ ਆ ਚਲਾਨ ਕੱਟੀ ਜਾਂਦੇ ਆ। ਮੈਂ ਪੁਲਿਸ ਪ੍ਰਸ਼ਾਸਨ ਨੂੰ ਵੀ ਕਹਿਣਾ ਚਾਹੁੰਦਾ ਫਿਰ ਬਾਅਦ ਲੱਤਾਂ ਭਰਾ ਨਹੀਂ ਜਾਂਦੀਆਂ ਹੁੰਦੀਆਂ, ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ ਜੇ ਕੋਈ ਕਿਉਂਕਿ ਮੈਨੂੰ ਪਤਾ ਪੁਲਿਸ ਕਹਿੰਦੇ ਮੈਂ ਵੀ ਪੁਲਿਸ ਲਾ ਦੂੰ ਤਾਂ ਮੈਂ ਘਰੋਂ ਆ, ਮੇਰੇ ਬਾਲ ਸਾਹਿਬ ਪਿਆ ਪੁਲਿਸ ਸੀ, ਪਰ ਮੈਂ ਉਹਨਾਂ ਲੋਕਾਂ ਨੂੰ ਕਹਿਣਾ ਚਾਹੁੰਦਾ ਜਿਹੜੇ ਇਹ ਅਫਸਰ ਬਣ ਕੇ ਆਏ ਮੇਰਾ, ਕਿਉਂਕਿ ਇੱਥੋਂ ਆਏ ਸਾਰੇ ਸਾਥੀ ਸਾਡੇ ਨਾਲ, ਇੱਥੋਂ ਦੀ ਸਾਰੀ ਪੁਲਿਸ ਸਾਡੇ ਨਾਲ ਅੰਦਰੋਂ ਸਾਥੀ ਸਾਡੇ ਨਾਲ ਆ, ਪਰ ਮੈਂ ਉਹਨਾਂ ਬਾਹਰ ਵੀ ਆਏ ਅਫਸਰਾਂ ਨੂੰ ਕਹਿਣਾ ਚਾਹੁੰਦਾ ਵੀ ਭਰਾਵੋ ਤੁਸੀਂ ਇੱਥੇ ਪਤਾ ਨਹੀਂ ਮਹੀਨਾ ਰਹਿਣਾ ਤੁਹਾਡਾ ਨੂੰ 2 ਮਹੀਨੇ ਰਹਿਣਾ ਅਸੀਂ ਇੱਥੇ ਸਾਰਾ ਰਹਿਣਾ, ਸੋ ਤੁਸੀਂ ਇਹ ਲੜਾਈ ਜਿਹੜਾ ਆਓ ਕਿਸੇ ਦੇ ਪ੍ਰੈਸ਼ਰ 'ਚ ਨਾ ਆਓ, ਇਹ ਤੁਸੀਂ ਬੜਾ ਗਲਤ ਕੰਮ ਕਰ ਰਹੇ ਹੋ। ਆਉਣ ਵਾਲੇ ਸਮੇਂ 'ਚ ਪ੍ਰੈਸ਼ਰ ਵੀ ਪਾਉਣਗੇ ਸਭ ਕੁਛ ਪਾਉਣਗੇ, ਪਰ ਮੈਂ ਇਹ ਜਾਣਦਾ ਜਿੰਨਾ ਇਹ ਦੱਬਣਗੇ ਉਹਨਾਂ ਇਹ ਇਨਕਲਾਬ ਬਣਾ ਲੈਣੇ ਧਰਤੀ ਤੋਂ ਵੱਧ ਉੱਠੂਗਾ। ਸੋ ਮੈਂ ਇੰਨਾ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ।
ਦਾ ਹਵਾਲ ਕਰਦਾ ਤੇ ਦਿਨ ਨੇ ਆਪਣੇ ਕੋਲ 10 ਤੋਂ 15 15 ਦਿਨਾਂ ਤੇ ਆਪਾਂ ਬਰਦਾਸ਼ਤ ਤੋਂ ਨਵਾਂ ਇਤਿਹਾਸ ਲਿਖਾਂਗੇ ਕਿਉਂਕਿ ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ ਵੀ ਇਹ ਇੱਕ ਬਰਦਾਸ਼ਤ ਸੀਟ ਨੇ ਪੰਜਾਬ ਦੀ ਪੋਲਿਟਿਕਸ ਦਾ ਜਿਹੜਾ ਆਉਣ ਵਾਲਾ ਨੈਰੇਟਿਵ ਆ ਉਹ ਚੇਂਜ ਕਰਨਾ ਆਉਣ ਵਾਲਾ ਨੈਰੇਟਿਵ ਚੇਂਜ ਕਰਨਾ ਸਾਰੀਆਂ ਪਾਰਟੀਆਂ ਸੋਚਿਆ ਕਰਨਗੀਆਂ ਸਾਰੀਆਂ ਪਾਰਟੀਆਂ ਸੋਚਿਆ ਕਰਨਗੀਆਂ ਟਿਕਟ ਦੇਣ ਤੋਂ ਪਹਿਲਾਂ ਸਾਰੀਆਂ ਪਾਰਟੀਆਂ ਸੋਚਿਆ ਕਰਨਗੀਆਂ ਵਾਟਰ ਨੂੰ ਲਾਉਣਾ ਕਰਨ ਤੋਂ ਪਹਿਲਾਂ ਆਉਣ ਵਾਲੇ ਸਮੇਂ 'ਚ ਬਰਨਾਲੇ ਨੇ ਪੰਜਾਬ ਦੀ ਪੋਲਿਟਿਕਸ ਦਾ ਨੈਰੇਟਿਵ ਚੇਂਜ ਕਰਨਾ ਤੇਰੇ ਨੂੰ ਯਾਦ ਰੱਖਣਾ ਹੋਣਾ ਕਹਿਣਾ ਹੋਣਾ ਮੈਂ ਆਪਣੀ ਜਗ੍ਹਾ ਲਾਊਂਗਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।